ਕੇ ਲੈ ਬੰਦੂਕ ਹੀ ਗੰਦੀ ਜੀ ਮੇਰੇ ਕੋਲ Enemies ahead! ਗੋਲੀ ਨੈਟ ਸਲੋ ਚੱਲਦਾ ਤਾਂ ਕਰਕੇ ਮਾਰ ਆਪਾਂ ਕੱਢਣੀ ਆਪ ਨੂੰ ਨਹੀਂ ਆਉਂਦੀ ਨੈਟ ਰੁਕ ਹੀ ਜਾਂਦਾ ਵਾ ਵਿੱਚ ਤੈਨੂੰ ਦਿਖਾਣਾ ਦੇਖਣੀ ਕੋਲੇ ਰੁਕਦਾ ਫਿਰ ਨੈਟ ਪਤਾ ਮੈਨੂੰ ਉਹ ਗੋਲੇ ਸਹੀ ਨਹੀਂ ਮੈਂ ਮਾਰਦਾ ਬੰਦ ਕਰ ਤੇਰਾ ਹੀ ਬੰਦ ਹੋਣਾ ਇਹ ਗੱਲ ਤਾਂ ਤਾਂ ਕਿੰਨਾ ਨਾ ਬੰਦ ਉਹ ਕਰੀ ਨਹੀਂ ਵੀਡੀਓ ਦੇਖਣੀ ਹਾਂ ਕਿਆ ਬੰਦ ਤਾਂ ਵੀਡੀਓ ਦੇਖਣ ਮੈਂ ਦਿੱਤਾ ਦਾ ਬੰਦ ਕਿਆ ਨੈਟ ਉੱਦਾਂ ਬੰਦ ਹੋਣਾ ਹਾਂ ਕਿਉਂ ਰੋ ਜਾਣਾ ਤਾਂ ਫਿਰ ਰਹਿਣ ਦੇ ਭਰਾਵਾ ਫਿਰ Enemies ahead! ਨਹੀਂ ਖਾਣਾ ਨਹੀਂ ਭਰਾ ਰਹਿਣ ਦੇ नहीं मैं तो नहीं